التماس دعا بسم اللہ الرحمن الرحیم اللہم کن ولیک الحجت بن الحسن صلواتک علیہ وعلی وفی کل ساعت من ساعت لیل و النہار ولیم و حافظم و قیدم و ناصرم و دلیلم و حتاوت اسکن یا رب محمد و آل محمد حق صاحب و زماؤن ادرکنی فی سبیلنا اللہم صلی علی محمد و آل محمد صلوات پڑھو باواز بلند محمد و آل محمد اچھی صلوات پڑھو باواز بلند صلوات پڑھنا بہت ثواب ہے ملکے اچھی آواز نال صلوات پڑھو نعرہ تکبیر نعرہ رسالت یا رسول اللہ ہاتھ بلند کر کے نعرہ حیدری یا علی اچھی صلوات پڑھو باواز بلند وسد رہو آباد رہو یا علی سرکار تک رنگ لاوے دعا ہے کریم اللہ تسا تمام مومن اندر ٹھو رہے اپنی بارگاہ چھو منظور تے مقبول فرما بانیان دا صفے ماتم وچھے لنگر نیاز کریم اللہ اپنی بارگاہ چھو منظور تے مقبول فرما آج دی رات دا صدقہ مدہ کریم اللہ بانیان کو حیاتی اللہ بچڑا تا فرما او ویڑے وسن او جائی وسن جتا حسین بادشاہ دا ذکر تھی دے جو بیمارن بیمار کربلا دا واسطہ ہے بیماریاں دور فرما خصوصی دعا ہے ازادار مولا کو سونی سیعت عطا فرما وسد رہو ہے اجازت میں مجلس پاک شروع کر رہا اچھی صلوات پڑھو باواز بلند اعوذ باللہ و سمیع علیم میں من شیطان لین رجیم بسم اللہ رحمان رحیم الحمد للہ رب العالمین والعاقبت للمتقین و جنۃ للمومنین صلوات پڑھنا بہت ثواب ہے مل کے اونچی آواز نال صلوات پڑھو بسم اللہ پڑھ کے ذکر کرتا یا حسین تو یہ تو میرا امام صلوات پڑھو سونے دے نام تے واہ واہ
हाथ बुलंद करके नारा हैदरी بسم اللہ کی بقا کے لیے روڑ والے بی بی اجڑ گئی ہے بقا کے لیے یہ گھر ہوا تباہ بسم اللہ والے گھرانے کو زندہ نشا نشا میں نوکرا فتن تبہ کے بے وطن کو رومنا لیو تو سن کے چپ کر گئی ہیں شام بہو اوکھی علی دی اندھیاں واسطے تو اتنا روس ہیں جتنا میری سین چاندی ہے کروٹ کروٹ جنت نصیب ہوئے بابے بھٹی صاحب کو او پڑ دیوں دیان بندہ دیہن دا جو شام ونجنا دیہن کوئی شام آ دین سار چاہ ملے پاس ویک چار منزلہ دسنا چانا علی دی دھی دیاں سمجھے چاگیو تک ہر تک روسیں سون پہلی منزال جدہ وطن تو ٹوری آئی تا دی گرائی جدہ کربلا پہنچیے تا دی گرائی جدہ لٹیے تا دی گرائی کار ماتم تیرے مزہ بچ ماتم جائزے جی جی جڑا لٹیے تا دی گرائی جڑا وطن ولیے تا دی گرائی ملتان آلے آمن ممبار دی قسمے جڑا ٹوری آئی تا سنجنی دی آئی جڑا کربلا پہنچیے تا سنجنی دی آئی مرون یادو منزلہ میں نپڑا جڑا لٹیے تا سنجنی دی نائی اللہ جانے تو کے سننے جڑا لٹیے تا سنجنی دی نائی جڑا پہنچیے تا وات سکے بھرا نہیں سنجا تھا اے جملہ میں اپنی اماں بینا دے اسے دا اکھنا چانا جڑا کوئی شریف بھرا بھین دے گھر ونجے رومڑا لیو بھین دے سارتے آت رکھیں دے محمد الفیہ بھین دے سارتے آت رکھیں بی بی باندھی باندھی زمین تے بہ گئی رو رو کے آدھیے وے ویر میرے سارتے ہاتھ نہ لا میں پتھار جھلیں دیر جی جی میں نوکر آگئی حسین دیا میں مکان جھلن آدھی آئی میرے سارتے ہاتھ نہ لا میں پتھار جھلیں دی رہی ہیں میرا سار زخمی ہے مدینہ دے باہر رون دی کھڑی ہے رو رو کے آدھی کھڑی ہے میرے نانے دا شاعر میں کو قبول نہ کر رہے ہیں میں اجڑ کے والی ہیں بی بی آدھی بشیر ونی لانکار مدینہ دے سردار اجڑ کے والا ہیں چاند قدم چائن بی بی آدھی بشیر واپس والا
ਬਸ਼ੀਰਾ ਦੇ ਬੀਬੀ ਹੁਕਮਕਾਰ ਬੀਬੀ ਆਦੀ ਵੇਂਦਾ ਤਪੀਆਂ ਤੇਰੀ ਮਿੰਨਤ ਕਰੇ ਨੀ ਆ ਮੇਰੀ ਕਾਇਦ ਨਾ ਦੱਸ ਅਕਬਰ ਦੀ ਮੌਤ ਨਾ ਦੱਸੇ ਬਸ਼ੀਰਾ ਦੇ ਬੀਬੀ ਕੋਈ ਵਜ੍ਹਾ ਦੱਸ ਬੀਬੀ ਆਦੀ ਹਿੱਕੀ ਹਵੇਲੀ ਚ ਡੂ ਬਿਮਾਰ ਰਹਿੰਦੇ ਜੀ ਜੀ ਮੈਂ ਹਜ਼ਾਰ ਦਫਾ ਕਾ ਮੈਂ ਨੌਕਰਾਂ ਹਿੱਕੀ ਹਵੇਲੀਏ ਚੜੂ ਬਿਮਾਰ ਰਹਿੰਦੇ ਮਤਾ ਮੇਰੇ ਪਹੁੰਚਣ ਤੋਂ ਪਹਿਲੇ ਮਰ ਵਣੇ ਆਲੇ ਮੁਹੰਮਦ ਦੇ ਦਰਵਾਜ਼ੇ ਤੇ ਆ ਕੇ ਸਲਾਮ ਕੀਤਾ ਇਸ ਬਸ਼ੀਰਾ ਦੇ ਮੈਂ ਮਰ ਵਣਿਆ ਪੂਰੀ ਜ਼ਿੰਦਗੀ ਉਹ ਜਿਹੀ ਆਵਾਜ਼ ਨਹੀਂ ਸੁਣੀ ਕਮਜ਼ੋਰ ਲੈ ਜੇ ਨਾਲ ਆਵਾਜ਼ ਯਾ ਅਲੇਕਾ ਸਲਾ ਆਵਾਜ਼ ਯੇ ਬਸ਼ੀਰ ਕਾਫਲੇ ਚ ਮੈਂ ਕੋ ਦੱਸਾ ਕੋਈ ਅਬਾਸੀ ਏ ਮੌਲਾ ਕਬੂਲ ਕਰੇ ਰੋਂਦੇ ਅੱਖੀ ਨਾਲ ਦੁਆ ਮੰਗੋ ਮੌਲਾ ਬਚੜਾ ਦੇਵੀ ਬਸ਼ੀਰਾ ਦੇ ਬੀਬੀ ਪੁੱਛਿਆ ਹੁਸੈਨ ਦਾ ਉਹਦੀ ਭੈਣ ਦਾ ਪੁੱਛਿਆ ਅਬਾਸ ਦਾ ਕਿਉਂ ਪੁੱਛ ਆਵਾਜ਼ ਆਈਏ ਅਬਾਸ ਦਾ ਹੀ ਗੱਲ ਪੁੱਛੇ ਮੰਜੋ ਅਬਾਸ ਵੱਲ ਆਏ ਤਾਂ ਵੱਤ ਸਾਰੇ ਵੱਲ ਆਏ ਵੱਤ ਬੁਰਕਾ ਬਚ ਗਿਆ ਕਰ ਮਾਤਮ ਜੀ ਜੀ ਮੈਂ ਨੌਕਰਾਂ ਅਬਾਸ ਵਾਲਾ ਹੈ ਤਵਤ ਸਾਰੇ ਵਾਲਾ ਹੈ ਬੜੀ ਮਨਜ਼ੂਰੀ ਵਾਲੀ ਮਜਲਿਸ ਹੈ ਧੀਆਂ ਵਾਲੇ ਪਿਓ ਬੈਠੇ ਹੋ ਫਿਤਰ ਦੀ ਬਾਤ ਦੱਸਣਾ ਚਾਹਨਾ ਮੁਲਤਾਨ ਵਾਲੇ ਆਓ ਜਦਾ ਕੋਈ ਧੀ ਸਾਵਰੇ ਘਰ ਚੋਂ ਪੇ ਕੇ ਘਰ ਵੰਜੇ ਜਿਹੜਾ ਦੁੱਖ ਹੋਵੇ ਨਾ ਪਿਓ ਕੋ ਦੱਸੇਂਦੀਏ ਨਾ ਭਰਾ ਕੋ ਦੱਸੇਂਦੀਏ ਮਿੰਬਰ ਦੀ ਕਸਮ ਹੱਥ ਲੱਗੀ ਆਂਦੀ ਏ ਜੇ ਥਮਾ ਬੈਠੀ ਓ ਅਲੀ ਦੀਦੀ ਉਥਾਈਏ ਜਿੱਥਾ ਮਾਂ ਦੀ ਕਬਰ ਆਈ ਆਵਾਜ਼ ਆਉਂਦੀ ਅਮਾ ਕਬਰ ਤੂੰ ਬਹਿਰਾ ਮੇਰੇ ਦੁੱਖ ਦੇਖ ਅਮਾ ਮੈਨੂੰ ਦੇਖ ਮੈਂ ਦਰਬਾਰ ਵੇਖਿਆ ਕਬਰ ਲਈ ਆਵਾਜ਼ ਆਈਏ ਬਚੜਾ ਇੱਕ ਦਰਬਾਰ ਮੈਂ ਗਈਆਂ ਜੀ ਜੀ ਮੈਂ ਹਜ਼ਾਰ ਦਫਾ ਕਾ ਇੱਕ ਦਰਬਾਰ ਮੈਂ ਗਈਆਂ ਬਚੜਾ ਬੀਬੀਆ ਦੀ ਅੰਮਾ ਤੇਰੇ ਤੇ ਮੇਰੇ ਦਰਬਾਰ ਵੰਜਣ ਚ ਬਹੁਤ ਵੱਡਾ ਫਰਕ ਦਸਾ ਬਚੜਾ ਕਿਹੜਾ ਫਰਕ ਹੈ ਵਹਿਣ ਪੜਾ ਬੀਬੀ ਢਾ ਮਾਰ ਕਰੁਨੀ ਬੀਬੀਆ ਦੀ ਅੰਮਾ ਇੱਕ ਪੇਸ਼ੀ ਤੈ ਇੱਕ ਪੇਸ਼ੀ ਉਹ ਫੁੱਕ ਤਈ ਆਈ ਅੰਮਾ ਤੈਨੂੰ ਜ਼ਖਮ ਹੋਇਆ ਪਾਸੇ ਤੇ ਰਹੀਆਂ ਪੱਟੀਆਂ ਬਣਦੀਆਂ ਮੈਂ ਸਦਕ ਵੰਜਾ ਰਾਜ ਕਰੋ ਸੈ ਰੋਮਣੀ ਹੁਣ ਮੇਰੇ ਪਾਸ ਵੇਖ ਬੀਬੀਆਂ ਦੇ ਜਿੱਠਾ ਮੈਂ ਦਰਬਾਰ ਸ਼ਰਾਬੀਆਂ ਦੇ ਪੁੱਤਰ ਮਰਾ ਕੇ ਤੇਰੇ ਸ਼ਹਿਰ ਚ ਜੀਂਦੀ ਜੀ ਮੈਂ ਨੌਕਰ ਲੱਖ ਦਫਾ ਕਾ ਤਾਂ ਇੱਕ ਪੇਸ਼ੀ ਭੁਗਤਈ ਮਾਏ ਘਰ ਤਈ ਕੱਢਦੀ ਸਾਇਆ ਤੈਨੂੰ ਜ਼ਖਮ ਹੋਇਆ ਪਾਸੇ ਤੇਰੀਆਂ ਪੱਟੀਆਂ ਵੈਣ ਬੋ ਵੱਡਾ ਜਿਵੇਂ ਸੁਣ ਤੇਰੀ ਮਰਜ਼ੀ
ਡਿਠ ਮੈਂ ਦਰਬਾਰ ਵੇ ਸ਼ਰਾਬੀਆਂ ਦੇ ਮੇਰੇ ਨਾਲ ਨਦਰਾਏ ਭਰ ਜਾਇਆ ਉਹ ਹੁਣ ਵੀਰ ਮਰਾ ਗਏ ਪੁੱਤਰ ਕੋ ਅੱਗੇ ਤੇਰੇ ਸ਼ਹਿਰ ਚ ਜੀਂਦੀ ਜੀ ਮੈਂ ਨੌਕਰਾਂ ਬੀਬੀਆਂ ਦੀਆਂ ਮਾਂ ਜਿਹੜੇ ਦਰਬਾਰ ਤੋਂ ਗਈਆਂ ਓਏ ਤੇਰਾ ਬਾਬਾ ਬਹਿੰਦਾ ਅੰਮਾ ਤੇਰੇ ਪੁੱਤਰਾਂ ਤੇਰਾ ਵਤਨ ਨਹੀਂ ਮੈਨੂੰ ਦੇਖ ਮੈਂ ਸ਼ਰਾਬ ਨਾਲ ਬੁਲੇਂਦੀ ਰਹੀਆਂ ਨਹੀਂ ਰੋਵਣਾ ਦਾ ਬੀਬੀਆਂ ਦੀਆਂ ਮਾਂ ਮੈਨੂੰ ਦੇ ਮੈਂ ਦਰਬਾਰ ਵੇਖਿਆ ਚੌਥਾ ਇਮਾਮ ਰੋਂਦਾ ਹੋਇਆ ਨਾਨੇ ਦੀ ਕਬਰ ਤੇ ਆਏ ਮੁਲਤਾਨ ਨਾ ਲਿਓ ਵੈਣ ਉਹ ਪੜਨਾ ਚਾਹੁੰਦਾ ਜਦੋਂ ਤੇ ਮਜਲਸਾ ਮੁੱਕ ਪੈਂਦੀਆਂ ਨਬੀ ਦੀ ਕਬਰ ਲੀਏ ਆਵਾਜ਼ ਆਈਏ ਸਜਾਦ ਮੈਂ ਦੇ ਦਾ ਪੀਆ ਸਾਰੇ ਆਇਓ ਮਸੂਮਾ ਕਿਉਂ ਨਹੀਂ ਆਈ ਹੁਸੈਨ ਦੇ ਸੀਨੇ ਦਾ ਤਵੀਜ਼ ਕਿਉਂ ਨਹੀਂ ਆਇਆ ਚੌਥਾ ਇਮਾਮ ਢਾ ਮਾਰ ਕੇ ਰੋਕਿਆ ਦੇ ਨਾਨਾ ਤੇਰਾ ਦੀਨ ਬਚੇ ਮੇਰੀ ਭੈਣ ਮਸੂਮਾ ਟੇਕਾ ਸ਼ਾਮ ਸ਼ਹਿਰ ਵਿੱਚ ਪਈਏ ਅਕਬਰ ਦੀ ਸ਼ਾਦੀ ਦੇ ਜ਼ੇਵਰ ਘੇਨ ਨਾਲ ਕਬਰ ਵਿੱਚ ਦੂਦਰ ਲੁੱਟਵਾ ਕੇ ਵੀਰ ਮਰਾ ਕੇ ਵੱਲ ਪੱਥਰ ਝਲੈਂਦੀ ਰਹੀ ਤੇ ਸਜਾਦ ਬਿਰਾ ਗਡਾ ਵਤਨ ਵੇ ਸੂਈਓ ਪੁੱਜ ਪੁੱਜ ਕੇ ਮਰ ਮਰ ਗਈ ਦੁੱਖਾ ਵੈਣ ਸੁਣਾਵਾ ਸਯਦਾ ਦੇ ਨਾਨਾ ਕਿਆ ਦੱਸਾਵਾਂ ਸ਼ਾਮ ਵਿੱਚ ਦੁੱਖ ਵੈਣ ਕਰਿਆ ਮੈਂ ਗੁਆ ਦੀ ਆਈ ਸਜਾਦ ਤੇਰੀ ਮਿੰਨਤ ਪਈ ਕਰੇ ਨੀਆ ਮੇਰੀ ਕਬਰ ਦਾ ਨਿਸ਼ਾਨ ਨਾ ਬਣਾਵ ਕਰ ਸਵਾਲ ਕਿਉਂ ਆਦੀ ਆਈ ਸ਼ਿਮਰ ਤੂੰ ਡਰੀ ਹੋਈ ਆਈ ਚੌਥਾ ਇਮਾਮ ਰੋ ਕਿਆ ਦੇ ਨਾਨਾ ਕਿਆ ਦੱਸਾਵਾਂ ਸੁਬਹ ਹੋਵਿਆ ਪੱਖੀ ਰੋਜ਼ੀ ਦੀ ਤਲਾਸ਼ ਦਾ ਵੰਜਨ ਪੁੱਛਦੀ ਆਈ ਮੈਂ ਕੋ ਦੱਸਿਆ ਪੱਖੀ ਕਿਨ ਪਵੰਦੇ ਮਾਇਆ ਦਾਮੀ ਰੋਲੀ ਦੀ ਤਲਾਸ਼ ਦਾ ਮਾਤਮ ਕਰ ਨਹੀਂ ਤਾਂ ਮੇਰੇ ਪਾਸ ਵੇਖ ਜਦੋਂ ਸ਼ਾਮ ਹੋਵਿਆ ਤੇ ਵਾਪਸ ਵੱਲਣਾ ਰੋ ਗਿਆ ਦੀ ਆਈ ਹੁਣ ਦੱਸ ਪੱਖੀ ਕਿਨ ਪਵੰਦੇ ਮਾਇਆ ਦਾਮੀ ਪੱਖੀ ਵਤਨ ਵੱਲੇ ਵੈਂਦੇ ਮੈਂ ਗੁਰੋ ਕਿਆ ਦੀ ਆਈ ਪੱਖੀ ਵੀ ਵਤਨ ਵੱਲੇ ਵੈਂਦੇ ਨਸਾ ਕੱਢਣ ਵਤਨ ਵੈਸੋ ਮਾਇਆ ਦਾਮੀ ਹਰ ਕਈ ਵੱਲ ਵੰਜਣਾ ਏ ਤਾਂ ਸ਼ਾਮ ਰਹਿਣਾ ਏ ਵਸਦੇ ਰਹੋ ਆਬਾਦ ਰਹੋ ਬੜੀ ਮਨਜ਼ੂਰੀ ਵਾਲੀ ਮਜਲਿਸ ਮਾਂ ਹੁਸੈਨ ਦੀ ਕਬੂਲ ਕਰੇ ਵਸਦੇ ਰਹੋ ਆਬਾਦ ਰਹੋ ਅੱਖਾਂ ਪੁੰਜ ਕੇ ਸਲਵਾਤ ਪੜੋ ਬਾਬਾ ਜ਼ਬੂਲਾਂ ਦੇ ਸਲਵਾਤ ਪੜਨਾ ਬਹੁਤ ਸਵਾਬ ਹੈ ਮਿਲ ਕੇ ਉੱਚੀ ਆਵਾਜ਼ ਨਾਲ ਸਲਵਾਤ ਪੜੋ ਹੈ ਕਿਸੇ ਇਬਾਦਤ ਦਾ ਮੁਕੰਮਲ ਹੈ ਇਜਾਜ਼ਤ ਇੱਕ ਦੂ ਸ਼ੇਰ ਕਸੀਦੇ ਦਾ ਪੜ ਛੋੜਾ ਤੁਸੀਂ ਬੁਲੇ ਸੋ ਤਾਂ ਮੈਂ ਪੜਸਾਂ ਮੁਲਤਾਨਾ ਲਿਓ
ਇਹ ਮਜਲਿਸ ਹੁਸੈਨ ਜੰਨਤ, ਇਹ ਜੰਨਤ ਜਿਹੜਾ ਬੰਦਾ ਇੱਥੇ ਆਉਂਦੇ ਨਾ ਇੱਥੇ ਹੱਥ ਬੱਧ ਕੇ ਨਹੀਂ ਬਾਂਦਾ ਅਤੇ ਨਾ ਅਸਾਂ ਮੰਨਣ ਵਾਲੇ ਹੈ। ਹੱਥ ਖੋਲ ਬੋ ਅਤੇ ਮਜਲਿਸ ਹੁਸੈਨ ਸੁਣੋ, ਵਸਦੇ ਰਹੋ, ਆਬਾਦ ਰਹੋ। ਹੈ ਜਾਦਾ ਪੜ੍ਹਾ ਕਸੀਦਾ, ਉੱਚੀ ਸਲਵਾਤ ਪੜ੍ਹੋ ਬਾਵਾ ਜ਼ਬੂਲਾਂ ਦਾ। ਔਖੇ ਵੇਲੇ ਦੇ ਵਿੱਚ ਸਿਰਫ ਦੁਆ ਗਿਣਨੀ ਹੈ, ਔਖੇ ਵੇਲੇ ਦੇ ਔਖੇ ਵੇਲੇ ਦੇ ਵਿੱਚ ਔਖੇ ਵੇਲੇ ਦੇ ਵਿੱਚ ਔਖੇ ਵੇਲੇ ਔਖੇ ਵੇਲੇ ਦੇ ਵਿੱਚ ਸਾਰੇ ਨਬੀਆਂ ਨੂੰ ਵੀ ਅਲੀ ਅਲੀ ਕਰਨਾ ਪਿਆ, ਔਖੇ ਹੈਦਰੀ ਹੈ ਵਾ ਤੂੰ ਕਿਹੜੇ ਬਾਗ ਦੀ ਮੂਲੀ ਹੈ, ਨਬੀ ਵੀ ਅਲੀ ਅਲੀ ਕਰ ਗਏ ਜੰਗ ਖੈਬਰ ਦੀ ਹਰ ਗਏ ਹਾਸੇ, ਮਰਹਬ ਕੋਲੋਂ ਡਰ ਗਏ ਹਾਸੇ, ਸ਼ੁਕਰ ਜ਼ਵਾਰ ਤਾਂ ਹੈਦਰੀ ਆ ਗਏ, ਨਾਇਆਂ ਦਾ ਤਾਂ ਮਰ ਗਏ ਹਾਸੇ। ਹੈਦਰੀ ਹੋ ਖੈਬਰ ਵਿੱਚ ਮੁਸਤਫਾ ਨੂੰ, ਖੈਬਰ ਵਿੱਚ ਮੁਸਤਫਾ ਨੂੰ ਮੁਸ਼ਕਿਲ ਦੇ ਵੇਲੇ ਵਿੱਚ ਨਾ ਦੇ ਅਲੀ ਪੜ੍ਹਨਾ ਪਿਆ, ਔਖੇ ਵੇਲੇ ਦੇ ਵਿੱਚ ਹੱਥ ਬੁਲੰਦ ਕਰਕੇ ਨਾਰਾ ਹੈਦਰੀ, ਵਸਦੇ ਰਹੋ, ਆਬਾਦ ਰਹੋ। ਤੁਹਾਡੀ ਤਵੱਜੋ ਹੋ ਗਈ ਮੁਲਤਾਨ ਵਾਲਿਓ, ਜਿਵੇਂ ਤੁਹਾਡਾ ਮਿਆਰ ਹੈ ਸੁਣਨ ਦਾ ਉਹ ਕਹਿ ਨਹੀਂ ਅੱਜ। ਚਲੋ ਕੋਸ਼ਿਸ਼ ਕਰ ਰਹੇ ਨੇ ਜੋ ਅਸਾਂ ਥੋੜ੍ਹੀ ਜਿਹੀ ਮੈਂ ਅਲੀ ਅਲੀ ਕਰਵਾ ਨਾ ਗਿਨੂ। ਇੱਕ ਸਿੱਧਾ ਵੀ ਇਹ ਸੁਣੋ ਉਹ ਦੁਆ ਵਾਸਤੇ, ਜੇ ਤੱਕ ਤੁਸੀਂ ਨਾ ਬੋਲੇ ਸੋ ਮੈਂ ਇੱਕ ਇੱਕ ਮਿਸਰਾ ਪੜ੍ਹਦਾ ਸਾਂ। ਤੋ ਕਭੀ ਸੋਚ ਤੇਰੇ ਦੀਨ ਕੋ ਬਚਾਇਆ ਕਿਸ ਨੇ, ਤੋ ਕਭੀ ਸੋਚ ਤੇਰੇ ਦੀਨ ਮੈਡਾ ਸਵਾਲ ਹੈ ਮੁਸਲਮਾਨਾਂ ਤੇ ਜਿਹੜੇ ਦਿਨ ਰਾਤ ਅੱਲਾਹੂ ਤੇ ਨਮਾਜ਼ਾਂ ਦਿਨ ਰਾਤ ਅੱਲਾਹੂ ਅੱਲਾਹੂ ਦੀਆਂ ਆਵਾਜ਼ਾਂ ਮੁਲਤਾਨ ਵਾਲਿਓ, ਮੈਡਾ ਉਹਨਾਂ ਤੇ ਸਵਾਲ ਹੈ ਤਵੱਜੋ। ਹਾਂ ਯੋ ਕੇ ਖਾਤਿਰ ਯੂ ਭਰੇ ਘਰ ਕੋ ਲੁਟਾਇਆ ਕਿਸ ਨੇ, ਵਸਦੇ ਰਹੋ ਆਬਾਦ ਰਹੋ। ਸ਼ੇਰ ਸੁਣਾਵਾ ਕਹਿਣਾ ਦੀ ਕੀਮਤ ਦਾ ਸ਼ੇਰ, ਹਲਾਲੀਆਂ ਮਵਾਲੀਆਂ ਦੇ ਹਾਂ ਠਰ ਜਾਵੇਨ। ਤੁਹਾਡੀ ਸੋਹਣੀ ਚੁੱਪ ਦੀ ਕਸਮ, ਸ਼ੇਰ ਰੋਪਣਾ ਲੱਗਾ ਇਮਾਨ ਤਾਜ਼ੇ ਹੋਵੇ ਸਨ ਜਿਹੜਾ ਤਾਂ ਬੈਠਣ ਅਲੀ ਵਾਲੇ, ਹੁਣ ਅਲੀ ਅਲੀ ਦੀ ਸਦਾ ਉਸੀ ਕਾਰੀ ਕੁਰਾਨ ਮੈਂ ਤੈਦੋ 'ਤੇ ਸਵਾਲ ਹੈ
जवाब दे उन शेर ते तवज्जो हां बे किवें पक वसदे रहो हैदरी आबाद रहो वसदे रहो। शेर सुनावा वाह वाह अली है वाह नारा है दरी शेर सुनावा कैनात दी कीमत दा शेर हलालिया मवालियां दे हां ठड़ जावे मेहराज दा वाकिया याद है ना सारे हुण शेर ते तवज्जो हां में किवें वसदे रहो आबाद रहो वसदे रहो तुहाडी तवज्जो हो गई है इजाजत तक दो शेर कसीदे दे हुण पढ़ा ओ जी सलवात पढ़ो बाबा बुलंद एक कसीदा मेरा दिल बन गया तो को मौला अली दी शान दा सुनवावा बाद पिछे लैन जाने ते हुसैन जाने है ओ जी सलवात पढ़ो बाबा से बुलंद अल्लाह वाले सुनो अली वाले सुनो अल्लाह वाले अल्लाह वाले सुनो अली वाले सुनो सारे अली आले बैठे हो हाथ बुलंद करके नारा है दरी अल्लाह हर शै बनाई अली वास्ते वसदे रहो आबाद रहो में किवें अल्लाह वाले सुन अली वाले सुन अल्लाह वाले सुन अली वाले सुन अल्लाह हर शै बनाई अली वास्ते अल्लाह हर शै तवज्जो अली वास्ते मन ठा हर तरफ विच काबा नजफ मन ठा हर तरफ विच काबा नजफ ए मुकम्मल खुदा ही अली वास्ते वसदे रहो आबाद रहो मुल्तान आले हो मेरे को दसो तुस केड़ी शै सुन दे हो तो मैं वो पढ़ा आबाद रहो शेर सुनावा कैनात दी कीमत दा शेर सैन बतूल दी अजमत दसना चाहना जड़ा सैन बतूल आवे नबी को उठना पौंदा है ते जड़ा मौला अली आवे बतूल को उठना पौंदा है हुण शेर ते तवज्जो हां बे किवें वाजिब अदब है नबी वास्ते ओ बतूल उठ दे रही बस अली वास्ते
ਬਸਦਰ ਆਬਾਦ ਰਾਮ ਵੇ ਕਿਵੇਂ ਜਿੰਦਾ ਬਾਜ ਬੈਦ ਬਹਾਨ ਵੀ ਵਸਤੇ ਉਹ ਬਤ ਲੁੱਟਦੀ ਰਹੀ ਬਸ ਅਲੀ ਵਸਤੇ ਜਿੰਦਾ ਬਾਜ ਬੈਦ ਬਹਾਨ ਵੀ ਵਸਤੇ ਤਵਜੋ ਲੁੱਟਦੀ ਰਹੀ ਬਸ ਅਲੀ ਵਸਤੇ ਕਰੋ ਨੀਅਤ ਨਾ ਬਦ ਵੇਖੋ ਅਜ਼ਮਤ ਦੀ ਹੱਦ ਕਰੋ ਨੀਅਤ ਨਾ ਬਦ ਵੇਖੋ ਅਜ਼ਮਤ ਦੀ ਹੱਦ ਬੀਬੀ ਦੁਨੀਆ ਤੇ ਆਈ ਅਲੀ ਵਸਤੇ ਵਸਦੇ ਰਹੋ ਆਬਾਦ ਰਹੋ ਸਿਰਫ ਲੋਕ ਕਸੀਦੇ ਜਿਹੜੇ ਬਜ਼ੁਰਗ ਬੈਠੇ ਹੋ ਬਜ਼ੁਰਗਾਂ ਦਾ ਕਸੀਦਾ ਦੁਆ ਗਿਣਨ ਦੀ ਖਾਤਰ ਇੱਕ ਕਸੀਦਾ ਪਹਿਲੇ ਮੌਲਾ ਅਲੀ ਦੀ ਸ਼ਾਨ ਦਾ ਸੁਣੋ ਉਹਦੇ ਬਾਅਦ ਬਜ਼ੁਰਗਾਂ ਦਾ ਕਸੀਦਾ ਹੈਦਰ ਦੇ ਬਾਜੂ ਹੈਦਰ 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 ਦੇ ਬਾਜੋ ਮੈਦਾਨ ਅੰਦਰ ਹੈਦਰ ਦੇ ਬਾਜੋ ਮੈਦਾਨ ਅੰਦਰ ਹੈਦਰ ਦੇ ਬਾਜੋ ਮੈਦਾਨ ਅੰਦਰ ਹੈਦਰ ਦੇ ਬਾਜੋ ਮੁਲਤਾਨ ਵਾਲਿਓ ਇਹ ਮਲਾ ਮਿੰਬਰ ਤੇ ਹੱਥ ਤੁਹਾ ਕੋ ਚੁੱਪ ਤੇ ਨਾਜ਼ੇ ਮੈਂ ਕੋ ਬਤੂਲ ਦੇ ਪੁੱਤਰਾਂ ਤੇ ਨਾਜ਼ੇ ਕਾਬੂ ਥੀ ਬਾ ਮੁਲਤਾਨ ਵਾਲਿਓ ਤਾ ਕੋ ਛੁੱਟੀ ਹੈ ਜੈ ਕੋ ਮਾਂ ਨਾਦੇ ਅਲੀ ਪੜ ਕੇ ਦੁੱਧ ਪਿਲਾਇਆ ਹੁਣੇ ਅਲੀ ਅਲੀ ਦੀ ਸਦਾਈ ਹੋ ਸੀ ਤੇ ਹੱਥ ਖੋਲ ਵੈਸੇ ਆਦਾ ਪੀਏ ਜਨ ਅਲੀ ਸੁਣ ਕੇ ਮੂੰਚਾ ਵਟਾਵੇ ਉਹ ਆਪਣੀ ਵਿਲਾਦਾ ਦੀ ਚੈਕਿੰਗ ਕਰਾਵੇ ਜੇ ਕੋ ਆਪਣੀ ਮਾਂ ਦੀ ਅਜ਼ਮਤ ਤੇ ਇਤਬਾਰ ਬਾਕਰ ਦੁਹਾਏ ਹੱਥ ਬੁਲੰਦ ਕਰਕੇ ਨਾਰਾ ਸੁਣਾਵੇ ਥੋੜੀ ਜਿਹੀ ਦੇਰ ਥੋੜੀ ਜਿਹੀ ਬਸ ਵੇਲਾ ਕੇ ਹੱਥ ਪੇ ਬੈਅਤ ਨਮਾਜ਼ ਕਰਤੀ ਹੈ ਅਲੀ ਵਲੀ ਕੀ ਮਿਦਹਤ ਨਮਾਜ਼ ਕਰਤੀ ਹੈ ਜੋ ਰੱਖੇ ਬੂਜ਼ੇ ਅਲੀ ਦਿਲ ਮੇ ਨਮਾਜ਼ ਪੜ੍ਹੇ ਤੋ ਉਸਕੀ ਸ਼ਕਲ ਪੇ ਲਾਨਤ ਨਮਾਜ਼ ਕਰਤੀ ਹੈ ਹੈਦਰ ਵਸਦੇ ਰਹੋ ਆਬਾਦ ਰਹੋ ਮਜਲਸ ਦੇ ਵਿੱਚ ਆਇਆ ਕਰ ਮਜਲਸ ਦੇ ਵਿੱਚ ਮਜਲਸ ਦੇ ਵਿੱਚ ਆਇਆ ਕਰ ਮੱਥੇ ਵੱਟ ਨਾ ਪਾਇਆ ਕਰ ਜਾਂਦੇ ਪੁੱਤਰ ਦੀ ਖੇਡ ਨਮਾਜ਼ ਬੜੇ ਉਹਦਾ ਨਾਮ ਨਮਾਜ਼ ਚ ਚਾਇਆ ਕਰ ਹੈ ਹੱਥ ਬੁਲੰਦ ਕਰਕੇ ਨਾਰਾ ਹੈ ਦੋਰੀ ਅਲੀ ਦੀ ਵਿਲਾ ਕੋਈ ਲੁਕਾਵਣ ਦੀ ਚਸੇ ਅਲੀ ਦੀ ਵਿਲਾ ਕੋਈ ਲੁਕਾਵਣ ਦੀ ਚਸੇ ਪੜ੍ਹਨ ਦੀ ਵੀ ਚਸੇ ਸੁਣਨ ਦੀ ਵੀ ਚਸੇ ਜਿਹੜੇ ਵਿਲਾ ਦੇ ਮੁਨਕਰ ਹਨ ਬਾਕਰੂ ਬੰਦੇ ਤੇ ਲਾਨਤ ਕਰਨ ਦੀ ਵੀ ਚਸੇ ਹੈਦਰ ਵਸਦੇ ਰਹੋ ਆਬਾਦ ਰਾਮ ਵੇ ਕਿਵੇਂ ਹੈਦਰ ਦੇ ਬਾਜੋ ਸੋਲਾਂ ਸੌ ਸਾਲ ਦਾ ਵਿਥਾ ਹਿਲ
हैदर दे दुश्मन जिथा है तू लानत भेज गुले सी वन भमे इथा है न भमे उथा है न हैदर हाथ बुलंद करके नारा हैदरी वसीम भाई को हाथ खोलन बधन दा मसला नहीं कन खोल के सुन हक हैदर हे उवे रब दी दुनिया बहु पई वन जय कु चुन हक हैदर हे नाज परदे सच पोरे दा ना पौनी अपन हक हैदर हे कल हशर दे विच तेरे प्यू मनना यू आज चा मन हक हैदर हे हैदर ਵਸਦੇ ਰਹੋ ਮੁਲਤਾਨ ਵਾਲੇ ਚੰਗਾ ਪੜਦਾ ਪਿਆ ਹੋਣਾ ਥੱਕ ਪਵੇ ਤਾਂ ਛੋੜ ਵੰਜਾ ਹਾਂ ਸ਼ਿਕਸ਼ਾ ਤੇਰੀ ਦੁਆ ਹੈ ਵਸਦੇ ਰਹੋ ਹਰ ਬੰਦੇ ਕੋਲੋਂ ਮੋਬਾਈਲ ਏ ਹਰ ਬੰਦੇ ਕੋਲੋਂ ਮੁਲਤਾਨ ਵਾਲਿਓ ਹਰ ਬੰਦੇ ਕੋਲੋਂ ਮੋਬਾਈਲ ਏ ਲੇਕਿਨ ਮੋਬਾਈਲ ਦਾ ਇਸਤੇਮਾਲ ਦੱਸਣਾ ਚਾਹੁੰਦਾ ਇਹ ਮੋਬਾਈਲ ਕਿਵੇਂ ਇਸਤੇਮਾਲ ਕਰੀਂਦਾ ਸ਼ੇਰ ਦੇ ਤਵਜਾ ਹਾਂ ਬੇ ਕਿਵੇਂ ਹੈ ਦਰ ਦੇ ਬਾਝੋਂ ਇਸਤੇਮਾਲ ਅਨਮੋਲ ਮੋਬਾਈਲ ਹੈ ਦਿਲ ਪੈਦਾ ਇੱਕੋ ਸਿੱਧੇ ਰਾਹ ਤੇ ਲਹਿਰੀਆ ਕਰ ਲਾ ਨਾਰਾ ਨਜਫ ਦੀਵਾਲੀ ਦਾ ਨਿਤ ਈਜ਼ੀ ਲੋਡ ਕਰੀਰੀਆ ਕਰ ਜੜਾ ਚਾਰਜਿੰਗ ਥੀ ਕਮਜ਼ੋਰ ਵੰਜੇ ਪੰਜ ਵਕਤ ਨਮਾਜ਼ ਤੇ ਲਹਿਰੀਆ ਕਰ ਲਾ ਘੰਟਾ ਪੈਕੇਜ ਮੁਨਕਰ ਕੀਤੇ ਲਾਨਤ ਦੀ ਕਾਲ ਮਿਲਹਿਰੀਆ ਕਰ ਹੈਦਰ ਵਸਦੇ ਰਹੋ ਬਾਦਰਾਂ ਮੇ ਕਿਵੇਂ ਹੈਦਰ ਦੇ ਬਾਝੋਂ ਜੇ ਕੋ ਜਗ ਤੇ ਚੰਗਾ ਪੀਰ ਮਿਲੇ ਉਹ ਆਪਣੇ ਪੀਰ ਤੇ ਖੁਸ਼ ਥੀਂਦਾ ਏ ਨਿਤ ਨਾਜ਼ ਕਰੇਂਦਾ ਕਿਸਮਤ ਤੇ ਆਪਣੀ ਤਕਦੀਰ ਤੇ ਖੁਸ਼ ਥੀਂਦਾ ਏ ਤੇਰੇ ਮੇਰੇ ਪੀਰਾ ਚ ਬਹੁ ਫਰਕ ਹੈ ਮੁੱਲਾ ਤੇਰਾ ਨਾਂਗ ਕੋ ਦੇਖ ਕੇ ਰੋ ਪਾਉਂਦਾ ਏ ਸਾਡਾ ਨਾਂਗ ਕੋ ਚੀਰ ਕੇ ਖੁਸ਼ ਥੀਂਦਾ ਏ ਹੈ ਵਸਦੇ ਰਹੋ ਸਾਰਿਆਂ ਦਾ ਪ੍ਰੋਗਰਾਮ ਹੈ ਅੱਛਾ ਮੁਲਤਾਨ ਵਾਲੇ ਜਿਹਨੇ ਮੇਰੇ ਕੋ ਆਖਿਆ ਉਹ ਈ ਕੀਤੇ ਤੁਹਾਡਾ ਪ੍ਰੋਗਰਾਮ ਹੀ ਹੈ ਅੱਛਾ ਜਾਂਦਾ ਕਹਿ ਨਹੀਂ ਉਹ ਹੱਥ ਖੜਾ ਕਰਿਆ ਜ਼ਰਾ ਮਾਸ਼ਾਅੱਲਾ ਸਾਰਿਆਂ ਦਾ ਪ੍ਰੋਗਰਾਮ ਹੈ ਦਰ ਦੇ ਬਾਝੋਂ ਜੇ ਕੋ ਜਗ ਤੇ ਚੰਗਾ ਪੀਰ ਮਿਲੇ ਉਹ ਆਪਣੇ ਪੀਰ ਤੇ ਖੁਸ਼ ਥੀਂਦਾ ਏ ਨਿਤ ਨਾਜ਼ ਕਰੇਂਦਾ ਕਿਸਮਤ ਤੇ ਆਪਣੀ ਤਕਦੀਰ ਤੇ ਖੁਸ਼ ਥੀਂਦਾ ਏ ਤੇਰੇ ਮੇਰੇ ਪੀਰਾ ਚ ਬਹੁ ਫਰਕ ਹੈ ਮੁੱਲਾ ਤੇਰੇ ਨਾਂਗ ਕੋ ਦੇਖ ਕੇ ਰੋ ਪਾਉਂਦਾ ਏ ਸਾਡਾ ਨਾਂਗ ਕੋ ਚੀਰ ਕੇ ਖੁਸ਼ ਥੀਂਦਾ ਏ ਹੈ ਹੱਥ ਬੁਲੰਦ ਕਰਕੇ ਨਾਰਾ ਹੈਦਰੀ ਰਾਜੀ ਬੈਠੇ ਹੋ ਹੈਦਰ ਦੇ ਬਾਝੋਂ ਮੈਦਾਨ ਤਵਜੋ ਹਾਂ ਮੈਦਾਨ ਜਹ ਅਲਮ ਚਾਇਆ ਔਰ ਹਮ
بار اڈایا ہے اور منہ تلایا ملتان لے آؤ جے کو عزت اللہ دے وے ان دی کوئی عزت گھٹا سکتا ہے کہیں دی جرات نہیں جے کوئی عزت میرا اللہ دے وے ان دی عزت کوئی نہیں گھٹا سکتا ہوں شیر تے توجہ ہم بے کیویں در در تبا اللہ بدایا اے گل بئی اے تیمو بنایا بس دے رہو آباد رہو ڈھیر پڑ گیا راضی رہو ہے آخری قصیدہ تے بزرگاں دا قصیدہ او پڑھدا اون دے بعد تھوڑا جہا ذکر ہے صاحب اچھی سلوات پڑھو با آواز ہے بلان دا سلوات پڑھنا بہت ثواب ہے ملک اچھی آواز نال سلوات پڑھو قصیدے میں جے سارے پڑھ گیا آؤ میں مرشد آؤ سے سائیں کو دیکھ کے میں کو قصیدہ یاد آ گئے سائیں تے میں کٹھے پڑھے ہیں کراچی تے سائیں کو دیکھ میں کو قصیدہ یاد آ گئے غازی عباس دا علمہ اللہ دا قصیدہ پڑھا اے ذکر پیغمبر اے تصویر حیدر زمانے تے آکے محمد دختر فتح او پنج تن دی بکا توجہ سورت لا فتح اے چوڑان دا آسرا علم والا وز دے رہو آباد رہو فرد سانی تے توجہ ہم بے کی میں دین شفا ہے نور ہے خدا نے کہا اے زینب دے سر دی رضا علم والا پانچ پورے تھی گئے پڑھ دیا نے نہ رول دنیا تے نہ بھول دنیا تے علی دا سانے ملان مشکل ہے وز دے رہو آباد رہو کوڑیاں نے کوڑا جنازہ بنایا سلام کیتی میٹنگ کیتی جنازہ چاہ کے مولا دے کول جو سنڈے کیا سن یا علی یا علی ساڑا بندہ مر گیا جنازہ پڑھو سلام پسند ہی جنازہ چاہ کے ٹور پہن جنازہ مولا پڑھے سی اسا کھنگورے مرے سوں ارکا مرے سوں اے جوان اٹھ باسی نعوذ باللہ مولا دی توہین کرے سوں سلا پسند ہی جنازہ چاہو کہ مولا دا
ਕੋਲਾ ਕਣ ਲੈ ਕੇ ਦਿਨ ਓਈ ਆਲੀ ਹਸਨੈਨ ਜੀਵਨੀ ਸਾਡਾ ਬੰਦਾ ਮਰ ਗਿਆ ਜਨਾਜ਼ਾ ਪੜ੍ਹਾਓ ਮੌਲਾ ਮੁਸਕਰਾ ਕੇ ਦੇ ਕੇ ਦੇ ਮੈਂ ਕੁ ਸੁਣਾਣ ਮੈਂ ਅਲੀ ਆ ਮੈਂ ਕੁ ਸੁਣਾਣ ਮੈਂ ਅਲੀ ਆ ਮੌਲਾ ਫਰਮਾਇੰਦਾ ਮੈਂ ਕੁ ਸੁਣਾਣ ਮੈਂ ਸਾਰੇ ਬੋਲੋ ਮੈਂ ਅਲੀ ਆ ਮੌਲਾ ਫਰਮਾਇੰਦੇ ਕਿਆ ਹੈ ਪਿਆਰਾ ਨਹੀਂ ਵੇ ਪਿਆਰਾ ਤਾਂ ਹੀ ਅੱਲਾ ਦੀ ਰਜ਼ਾ ਨਾਲ ਮਰ ਗਿਆ ਹੈ ਮੌਲਾ ਫਰਮਾਇੰਦੇ ਮੈਂ ਕੁਛ ਸੁਣਾਣੋ ਮੈਂ ਅਲੀ ਆ ਭੱਟੀ ਸਾਹਿਬ ਨੇ ਕਲਮ ਚਾਹੀਏ ਸ਼ੇਰ ਤੇ ਤਵਜੋ ਹਾਂ ਬੇ ਕਿਵੇਂ ਮਹਿਮਾਨ ਤਈ ਮਯਤ ਬੇਜਾਨ ਥਈ ਮੁਨਾਫਿਕ ਮਰ ਗਿਆ ਤੇ ਸਫ ਹੈਰਾਨ ਥਈ ਪੁੱਛੋ ਨੇਸ਼ਾ ਤੋਂ ਮੇਰੇ ਮੌਲਾ ਤੋਂ ਅਲੀ ਫਰਮਾਇਆ ਉਠਣ ਮੁਸ਼ਕਿਲ ਹੁਣ ਬੋਲਿਓ ਨਾਰਾ ਹੈਦਰੀ ਚਾਲੀ ਦੀ ਪਰਦਾਦਾਰ ਦੀ ਲੱਥਾ ਬੈਠਾ ਤੇ ਆਦਾ ਬੈਠਾ ਮੈਂ ਗਰੀਬ ਲੱਖਾਂ ਮਾਰਨ ਵਾਲੇ ਤੇ ਕੱਲਾ ਮਰੀ ਜਣਾ ਲੈ ਰੋ ਰੋ ਕੇ ਆਦਾ ਬੈਠਾ ਕੋਈ ਜਿਹੜਾ ਮੈਂ ਗਰੀਬ ਦੀ ਮਦਦ ਕੋ ਆਵੇ ਜਿਹੜੇ ਬਹਿਣੀ ਵਾਲੇ ਫਿਰਾ ਬੈਠੇ ਹੋ ਬਜ਼ੁਰਗ ਪੜਦੇ ਹੁੰਦੇ ਹਨ ਤ੍ਰਈਏ ਧੀਆਂ ਅਲੀ ਦੀਆਂ ਇਹ ਲਫ਼ਜ਼ ਸੁਣੇ ਬੇਓਲਾ ਸੈ ਰੋ ਕੇ ਆਦੀ ਆਲੀਆ ਜੁਲੋ ਫਿਰਾ ਬਚਾਉ ਆ ਫਿਰਾ ਬਚਾਉ ਮਤਾ ਸਾ ਬਹਿਰ ਵਨੁਏ ਮੁਸਲਮਾਨ ਹਯਾ ਕਰੇਂਦੇ ਹੋ ਆਲੀਆ ਦੀ ਆਵਾਜ਼ ਆਉਂਦੀ ਹੈ ਭੇਣ ਮਰ ਵਨੀ ਅਗਰ ਮੈਂ ਦਰਵਾਜ਼ੇ ਤੋਂ ਬਹਿਰ ਗਈ ਹੋ ਮੇਰਾ ਫਿਰਾ ਮਰਨ ਤੋਂ ਪਹਿਲੇ ਮਰ ਵੈਸ ਤ੍ਰਈਏ ਧੀਆਂ ਅਲੀ ਦੀਆਂ ਦਰਵਾਜ਼ੇ ਤੇ ਆਈਆਂ ਵੈਣ ਓਪਲਣਾ ਚਾਹਨਾ ਭੱਟੀ ਸਾਹਿਬ ਦੀ ਕਲਮ ਦਾ ਲਿਖਿਓ ਹੋਏ ਮੁਸੱਲੇ ਤੇ ਰੋਸੇ ਹੁਣ ਵਹਿਣ ਤੇ ਤਵਜੋ ਹਾਂ ਬੇ ਕਿਵੇਂ ਦਸ਼ਮਰ ਕਰੀਬ ਭੇਣ ਦੇ ਸੈਯਦ ਗਰੀਬ ਕਰ ਮਾਤਮ ਸੈਯਦ ਗਰੀਬ ਆਵਾਜ਼ ਹੈ ਆਹੀ ਅਮਾਂ ਦੀ ਜਾਏ ਤੇਰੇ ਭਾਈ ਦਾ ਬਚਣ ਮੁਸ਼ਕਿਲ ਅੱਲਾ ਅੱਲਾ